ने माड़ा तेल पहले चेक कर लो, ठीक है। यहाँ वे वेखी चोंजी ना मारते। मैं भी बड़ा बड़ी जी ਅਸੀਂ ਆਏ ਹੈਗੇ ਜੀ ਫੈਮਿਲੀ ਆਪਣੀ ਨਾਲ ਪਾਰਕ 'ਚ, ਠੀਕ ਆ। ਚਿੜੀਆ ਘਰ ਵਾ ਮੈਨੂੰ ਲੱਗਦਾ ਜੀ ਇਹ ਜੀ ਵੱਡਾ ਬੱਬਰ ਸ਼ੇਰ ਆ ਗਿਆ ਵਾ, ਤੇ ਤਾਂ ਕਰਕੇ ਉਹਨਾਂ ਨੇ ਆਪਣੇ ਸ਼ੇਰ ਜਿਹੜੇ ਕੱਢ ਰਹੇ ਆ। ਠੀਕ ਹੋ ਗਿਆ। ਫਿਲਹਾਲ ਆਪਾਂ ਤੁਰੇ ਜਾ ਰਹੇ ਆ ਇਸ ਟਾਈਮ, ਠੀਕ ਆ ਯਾਰ। ਕਿਆ ਵਾਹ ਬਾਈ ਵਾਹ, ਇੱਕ ਤੁਹਾਨੂੰ ਅਮੇਜ਼ਿੰਗ ਚੀਜ਼ ਦਿਖਾਉਣੀ ਆ, ਠੀਕ ਆ। ਲੋ ਜੀ ਹਿਰਨ ਜੈਸੀ ਵੀ ਵੇਖ ਲਈ ਆ ਹੈ ਮੂਹਰੇ ਅੱਖਾਂ ਦੇ। ਕਿਆ ਬਾਤ ਹੈ, ਮਾਸ਼ਾਅੱਲਾ ਜੀ ਮਾਸ਼ਾਅੱਲਾ। मज़ा आ गया भाई, मज़ा आ गया यार। इधर मेरा तितर बटेरे है, ठीक है। वाह भाई वाह, बहुत वधिया लगा। अज हिरना भी तेरे यार ने वेख लिया यार। नाले तुहानूं एक चीज़ होर बड़ी अमेजिंग दिखाउणी है जी जनाब चित्रमुर्ग साहब। हेलो शरोए, हेलो चित्रमुर्ग। ओ चित्रमुर्ग यार, तेरा व्लॉग बनाउणा है यार। उरे ते आ, मुरे ते आ साडे। हेलो हाँ, तेरा व्लॉग बनाना है यहाँ पे, वेखी चोंजी ना मारते। हाँ चित्रमुर्ग की हाल आ पुत्त, ठीक है? रोटी पानी खाधी कोई ना? ओ ला फड़ से मूंह तरना शुरू करता ही उन्हें होवे। चंद माई तेरा व्लॉग बनाना है यार वास्ते। वाही हिरन, ठीक आ। वाह भाई वाह, मज़ा आ गया भाई, मज़ा आ गया। वाह, वो भी वेख लवो कितने गया। आ जी मुर्गी कुकड़ी है जी कोई, पहला जरी साइड ते हुई आ भी पता नहीं की शै है यार। आ जा तू ही आ जा व्लॉग च। अल्लाह फड़ वे, तू मेरे नेड़े आ गया भी व्लॉग बना रहा ही बच्चा है भाई। आ की शै वा
ਦੇਖ ਲਓ ਵੀ ਕਿਹੜੀ ਚੀਜ਼ ਆ। ਉਹ ਵੇ ਹੋਏ ਐ ਕੋਈ ਗੱਲ ਕਰਨ ਵਾਲੀ ਉਹ ਵੇ ਸ਼ਰੋਜ ਉਹ ਵੇ ਕੀ ਬਾਤ ਹੈ ਬਈ ਵਾਹ ਬਾਈ ਵਾਹ ਅੱਜ ਦਾ ਨਜ਼ਾਰੇ ਆ ਗਏ ਯਾਰ ਯਕੀਨ ਮੰਨੋ ਸ਼ੂਟਿੰਗਾਂ ਹੈ ਸ਼ੂਟਾਂ ਹੋ ਰਹੀਆਂ ਸ਼ੂਟੀਆਂ ਫੋਟਾਂ ਵਾਹ ਬਈ ਵਾਹ ਅੱਜ ਤੇ ਬਹੁਤ ਮੈਂ ਕਹਿੰਦਾ ਜੀ ਚੱਸ ਆ ਗਈ ਨਜ਼ਾਰਾ ਆ ਗਿਆ ਨਾਲ ਆਪਣੇ ਖੋਜਾ ਸਾਹਿਬ ਨੇ ਠੀਕ ਆ ਸਾਈਕਲ ਤੇ ਜਿੰਨੇ ਆ ਜਾ ਤੂੰ ਬਾਜਾ ਸਾਈਕਲ ਤੇ ਮੇਰੇ ਨਾਲ ਹੈ ਸ਼ਰੋਜ ਕੀ ਪ੍ਰੋਗਰਾਮ ਆ ਹੈ ਆ ਜਾ ਮੈਂ ਕਹਿੰਦਾ ਲਓ ਜੀ ਫਿਲਹਾਲ ਕਮਾਊ ਪੋਤੇ ਜਿਹੜਾ ਕਿ ਇਸ ਟਾਈਮ ਖਲੋਤਾ ਇੱਥੇ ਠੀਕ ਆ ਯਾਰ ਸ਼ਰੋਜ ਕੋਈ ਸੈਲਫੀ ਜਾਂਦੇ ਮੇਰੀ ਡੱਕੀ ਬਾਈ ਦੇ ਸ਼ਹਿਰ ਇੱਥੇ ਰਹਿੰਦਾ ਹਾਂ ਇੱਥੇ ਰਹਿੰਦੇ ਅੱਜ ਆਪਾਂ ਆਏ ਆ ਜੀ ਡੱਕੀ ਬਾਈ ਦੇ ਸ਼ਹਿਰ ਆਏ ਆ ਦੇਖੀ ਕੋਈ ਵੀਡੀਓ ਖੋਲ ਕੇ ਘਰ ਵੀ ਚੱਲਦੇ ਕੋਈ ਸਲਾਮ ਦੁਆ ਕਰ ਦਈਏ ਡੱਕੀ ਬਾਈ ਕਰੀਏ ਯਾਰ ਮੈਂ ਕਹਿੰਦਾ ਹਾਂ ਦੇਖਾਂ ਨਾ ਜ਼ਰਾ ਕਰ YouTube ਖੋਲ ਕੇ ਘਰ ਆਹੋ ਉਹਦਾ ਕਿੱਥੇ ਕਰਕੇ ਕਿਹੜਾ ਘਰ ਆ ਦਾ ਪਤਾ ਵੀ ਸਾਨੂੰ ਕਰਦੇ ਪਏ ਆ ਠੀਕ ਆ ਕਿਸੇ ਗੱਲ ਤੋਂ ਨਾਰਾਜ਼ ਆ ਉਹ ਕਹਿੰਦਾ ਮੈਨੂੰ ਨਹੀਂ ਜਾਂਦਾ ਵਲੌਗ ਵਿੱਚ ਦੋਸਤੋ ਆਪਾਂ ਦਾ ਚੀਜ਼ ਹੋਰ ਦਿਖਾਉਣ ਲੱਗੇ ਆ ਬੜੀ ਅਮੇਜ਼ਿੰਗ ਚੀਜ਼ ਹਾਂਜੀ ਆਪਾਂ ਉੱਪਰ ਜਾ ਕੇ ਤੁਹਾਨੂੰ ਦਿਖਾਉਂਦੇ ਆ ਮਾੜਾ ਜਿਹਾ ਪਹਿਲੇ ਚੈੱਕ ਕਰ ਲਓ ਠੀਕ ਆ ਬਾਕੀ ਤੁਹਾਨੂੰ ਦਿਖਾਉਂਦੇ ਆ ਹਾਂ ਵੀ ਜ਼ਰਾ ਆਖਿਆ ਕੀ ਹਾਲ ਆ ਰਾਜੀ ਬਾਜੀ ਐ ਕੋ ਬੋਲ ਵੀ ਲੈ ਯਾਰ ਕਿ ਅਸੀਂ ਬੋਲੀ ਜਾਣਾ ਵਲੌਗਰਾਂ ਨੇ ਫਾਇਰ ਬ੍ਰਿਗੇਡਸ ਵਾਲੇ ਵੀ ਇਹਨਾਂ ਨੇ ਆਪਣੇ ਰੱਖੇ ਹੋਏ ਆ ਸਹੀ ਸਫਾਰੀ ਵਾਲਿਆਂ ਨੇ ਤੇ ਲੋ ਇਹ ਸੋਹਣਾ ਜਨਮ ਮੁਖੋਂ ਆਪਾਂ ਤੁਰੇ ਜਾ ਰਹੇ ਹਾਂ ਜੀ ਠੀਕ ਆ ਤੇ ਸਭ ਤੋਂ ਇੱਕ ਅੱਛੀ ਚੀਜ਼ ਲੱਗੀ ਹੈ ਬਹਿਰੇ ਟਾਊਨ ਆਣ ਕੇ ਇੱਥੇ ਫਾਇਰ ਬ੍ਰਿਗੇਡ ਜਿਹੜੀ ਆ ਨਾ ਉਹ ਹੈਗੀ ਆ ਠੀਕ ਆ ਤੇ ਆਪਾਂ ਹੁਣ ਜਿਹੜਾ ਕਿ ਸਫਾਰੀ ਓਏ ਕੀ ਉਹ ਨਾਮ ਲਿਖਿਆ ਜੀ ਸਫਾਰੀ ਮੋਲ ਬਸ ਠੀਕ ਆ ਜੀ ਉਹੀ ਸਮਝੋ ਜ਼ਫਰ ਸਫਾਰੀ ਲਓ ਜੀ ਆਪਾਂ ਇਸ ਟਾਈਮ ਮੋਲ ਸਾਹਮਣੇ ਖਲੋਤੇ ਆ ਤੇ ਬਹੁਤ ਵਧੀਆ ਜਿਹਾ ਲੱਗਣ ਇੱਥੇ ਆਏ ਆ ਠੀਕ ਆ ਨਾ